अस्सलाम वालेकुम नाज़रीन, मैं सजाद जानी आज फिर मैं पैकेजेस माहौल में ठंडे माइक के साथ और सर्दी के साथ पैकेजेस माहौल में। मैंने आपको पहले बताया था कि मुझे मोहब्बत है इस माहौल से, क्योंकि इसके अंदर नेक बड़ा होता है बस। और दूसरी ये बात है कि इसके अंदर मतलब अपनी मर्जी से आप जो मर्जी जिस तरह मर्जी लोगों से मजाक मजूक करें, लोग गुस्सा नहीं करते बाहर, तो लोग मेरे गल पै जाते। इसलिए साथ ही नाज़रीन अपना आज पैकेजेस माहौल में इधर आए, इधर क्या हाल है, क्या हाल है? ठीक है। वही है, इधर हो जाओ, ट्रेन आ रही बेटा। अंकल देखो और ले ले, अंकल वाले। नाम क्या है? अमाद। अमाद जी। अच्छा, ये क्या कर रहे हो तुम? पिज्जा पे खा रहे हो? तो बैठ के खाते कहीं? कहीं नहीं है, अंदर बैठ के खा। इतना बड़ा मॉल है भाजी, अंदर जगह क्यों नहीं है? वो ऊपर जाना था, हैं? अंदर बैठ के खाने नहीं देते। अच्छा ओके, वो ऊपर ऊपर सारी जगह बनी हुई है। किस क्लास में पढ़ते हो? फोर। फोर में? सर्दी नहीं लग रही तुम्हें? नहीं। एक दो तीन, ठंडा हाथ लगता है ना, करंट लगता है ना, है ना जी। बहुत शौक से आपका प्रोग्राम देखते हैं। बहुत शुक्रिया आपका। इधर आ यार, जानी भाई आपका मुंह ऐसे जैसे गिटक वाला साबुन होता है। मां दी दाल ना चाप काई हुंदी, प्यो दी दाल ना नहीं बनी गल। मैं अगो चीज नहीं पकानी आ रही। हां जी, हां अगे उड्डन वाले बूट हुंदे जे आ भी खा ला। अच्छा तू खा रहे हैं? हां जी, लेकिन तेरे हर जगह ते इहदे जर्रे फसे ने, तू किद्दां खा रहे हैं? क्योंकि चार दोस्तों जा रहे हो, दूरों वेख के खाते ना, चार दोस्तों गल भी करो, कहो नहीं नहीं यार ठीक है नहीं मेरे नाल नहीं। उर्दू हुंदी? हां सिखाई मैं। ਭਰਜਾਈ ਦੇ ਦਿਓਰ ਨੂੰ ਖਲੋਂਦੇ ਤੂੰ, ਤੂੰ ਸਾਈਡ ਤੇ ਜਾ। ਇੰਗਲਿਸ਼ ਸਪੀਕ? ਇੰਗਲਿਸ਼ ਫ੍ਰੈਂਚ ਇੰਗਲਿਸ਼ ਉਰਦੂ ਪੰਜਾਬੀ ਸਾਰੀ ਫ੍ਰੈਂਚ ਮੈਨੂੰ ਨਹੀਂ ਆਉਂਦੀ। ਇੰਗਲਿਸ਼ ਇੰਗਲਿਸ਼ ਹਾਊ ਆਰ ਯੂ? ਆਮ ਫਾਈਨ। ਯੋਰ ਵਾਟ ਇਜ਼ ਯੋਰ ਨੇਮ? ਨਾਂਸੀ ਸਫੀਰਾ ਮਾਸਲੀਨ। ਹਾਂ ਸਮਝ ਆਈ ਹੈ? ਬਿਲਕੁਲ ਆਈ ਹੈ, ਤੁਹਾਨੂੰ ਆਈ? ਮੈਨੂੰ ਆਈ ਹੈ। ਇਹਦਾ ਪੰਜਾਬੀ ਚ ਤਰਜਮਾ ਬਣਦਾ ਹੈ ਕਿ ਮੇਰਾ ਨਾਂ ਖੁਰਸ਼ੀਦਾ ਬੀਬੀ ਤਾਂਦਲੇ ਵਾਲੀ। ਅੱਛਾ, ਯੋਰ ਹੇਅਰ ਕਲਰਸ ਯੂ ਲਾਈਕ? ਡੋਨਟ ਲਾਈਕ? ਤੇ ਤੂੰ ਉਹ ਤੇਰੀ ਬੁੱਢੀ ਨੂੰ ਨਹੀਂ ਪਸੰਦ, ਤੂੰ ਲੈਦਾ ਹੀ ਮੇਰੇ ਗਾਨੀ ਵਾਲਾ ਤੋਤਾ ਬਣਿਆ। ਤੂੰ ਆਪਣੇ ਆਪ ਨੂੰ ਕੀ ਮਤਲਬ ਕਿ ਉਹ ਪੈਰਟ ਪੈਰਟ ਸਾਬਤ ਕਰ ਰਿਹਾ ਵੀ ਉਹਦੇ ਪਰਾਂ 'ਚ ਰੰਗ ਹੁੰਦੇ ਤੇ ਮੈਂ ਵੀ ਰੰਗ ਲਾ ਲਾਂ। ਤੁਸੀਂ ਚਾਹ ਰਹੇ ਕਿ ਮੈਨੂੰ ਛੱਡ ਕੇ ਚਲੇ ਜਾਈਏ? ਆ ਵਿਆਹੀ ਗਈ ਆ, ਹੁਣ ਇਹ ਸਿਆਪੇ ਛੱਡ ਦੇ। ਆ ਫਰਾਂਸ ਦਾ ਝੰਡਾ ਬਣਾਇਆ ਚਿੱਟਾ ਕਲਰ ਘੱਟ ਦੇ। ਫਰਾਂਸ? ਯੂ ਆਰ ਫਰੋਮ ਫਰਾਂਸ? ਯੈਸ। ਤੇ ਇੱਧਰ ਕਿੱਧਰ ਚਵਲ ਮਾਰ ਲਈ ਹੈ? ਉਹਦਾ ਮੂੰਹ ਹੈਗਾ ਉਹ ਮਰੇ ਨੂੰ ਤਾਂ ਕੋਈ ਛਦਰੇ ਦੀ ਕੁੜੀ ਨਾ ਦੇਵੇ। ਉਹ ਛਦਰੇ ਦਾ ਤੂੰ ਉਹ ਮਰੇ ਤੂੰ ਮੀਸਦਿਆ ਚੋਕਿਆ। शादी की सीधा सा लड़का और वो अल्लाह से बहुत ज्यादा करीब रहता है। उर्दू बोलती है? उर्दू थोड़ा थोड़ा ये सिखाते हैं उर्दू आपको? जैसे जानू है ना वैसे जानी है। माय नेम इज जानी। जानी जेड़ा करदा सब दी कवाली। ये आपका, ये दिस इज योर हस्बैंड?
Yes. ये हस्बैंड नहीं है भला की है इधर मैं तुम्हें दसदा इधर यह देखो इधर देखो ये देखो सी नहीं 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 बगैर गिटक लाम हुंदा जे This is cute baby, cute boy, beautiful boy, and handsome and Sharif nu ki kehnde ne? Innocent. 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 ठीक है? My small brother. अब मेरा इधर मजाक है, इनका सर. हाँ जी. यानि मैंने मजाक है तो ना मैं नो एंड भी करता हूँ. We have a lot of fun together. Yeah. आज every song you कोई गाना नहीं पूछा होता French था. हाँ हो. तेरे नो होता कोई? हाँ. चलो गाना सुना. जानी नू भुख लगी अच्छा चल सुना चलो सुना जन्नन क्या ससफ है लबक दुआ ससफ है कज कज अनजानी ससफ है हमारे इसमें ना जब ऐसे करते हैं ना तो ये एक प्यार देते हैं इट्स लाइक यू नो दैट ब्लेसिंग ब्लेसिंग ओके ओके इनको जो मैं कहना तो वही कहना ठीक है आप जो ये कहेंगे तुम्हें कहना पड़ेगा जो मैं कहूंगा ना आपने इनको कहना है ओके इनको कहो जानू ओ नहीं नहीं प्लीज प्लीज ठीक जानू जानू उड़न आला उड़न आला उड़न आला होता हूं दाई नो ओ ओ यू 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 कह दो नहीं नहीं खोता कहते हैं फूल को नहीं फूल को कहते हैं यहाँ पे खोता फ्लावर को खोता कहते हैं क्या खोता जानू जानू खोते कह दो जानू खोते जानू खोते अच्छा इनको क्या जानू अच्छा आप पाकिस्तान आ गए नहीं उन मुस्तकिल मुस्तकिल अल्लाह करे मतलब पाकिस्तान आ गए अच्छा ओके योर फैमिली इज उधर फ्रांस यस अच्छा तो फैमिली की रजामंदी उनको पता है हमारी बेटी चवल जी ना ब्याही गई यू नो चवल चवल ओ चवल नहीं पता चवल चवल इज लाइक बुलशिट ए लाइक यार देखो ए एस एस ये हमारी बहू है सारे मुल्क की मैं आपको जेन्युइन बात बताऊं ये हमारा भाई इसको बाहर से शादी करके लाया है लिहाजा ये हमारे लिए काबिले इज्जत है काबिले एहतराम है और हमारी बहू है ये और जरूर है थोड़ी जी कहीं अन्नी भी है कोई रौला हमारी ब्लेसिंग विद यू अल्लाह पाक आपको आप किस जैसा बेटा दे कितनी देर हो गई शादी में सात महीने अच्छा माशाल्लाह अच्छा पाकिस्तानी मूवीज वाच पाकिस्तानी मूवी और गुजरा नहीं प्लीज माइक पकड़ बोलो बोलो मौले मौले नू मौले नू मौला ना मारे मोरा ना मारे ते मौला नहीं मरता थैंक यू कुछ रहे मैं सलामी तानू देनी सी मेरे लो तू जवाब भी समझ ला दिस इज वेरी वेरी गुड लुक हैंडसम एंड नाइस पर्सन एंड यू आर लकी अल्लाह का शुक्र है अच्छा मैं हर बारी भूल जाना कि उन्हें उर्दू आती मैं फिर इंग्लिश बोलने लग पा हेलो बाजी वो हाथ कांब रहे हैं
ओ मरे बाजी यू नो तेनू पता जो हाथ कमण से की होंगे बंदा कंफ्यूज होता है ये ऐसे चल एक मेरी ते मेरी अरे इधर देख मैं एक्टिंग करा इधर मैं एक्टिंग करूंगा एक्टिंग आपने मेरी कॉपी करनी है रोक इधर रख मैं मर जा रहा हूं मर जा रहा हूं मैं तेनू लवे मौला मैं तेनू लवे मौला वे मैं ए मैं तेरा करके वे मैं तेरा करके फ्रांस छड़ आई फ्रांस छड़ आई ते मेनू आके पता लगा ਤੈਨੂੰ ਆ ਕੇ ਪਤਾ ਲੱਗਾ ਕਿਹੜੀ ਬਲੇਜ ਮੇਰੇ ਪੈਲੇ ਪਾ ਗਈ ਬਲੇਜ ਬਲੱਜ ਮੇਰੇ ਪੇਟ ਵੇ ਮੈਂ ਤੇਰੀ ਖਾਤਰ ਮਾਂ ਪਿਓ ਨੂੰ ਛੱਡ ਦਿੱਤਾ ਵੇ ਮੈਂ ਤੇਰੀ ਖਾਤਰ ਆਪਣੀ ਮਾਂ ਪਿਓ ਨੂੰ ਛੱਡ ਦਿੱਤਾ ਵੇ ਆਪਣੀ ਮਾਂ ਪਿਓ ਨੂੰ ਛੋੜ ਦਿੱਤਾ ਵੇ ਬਗੈਰਤਾ ਬਲੂਟੂਥ ਵਾਲੀ ਕੁੱਕੜੀ ਹੁੰਦੀ ਆਹੋ ਏਦਾਂ ਦੀਆਂ ਸ਼ੁਰੂ ਕਰਦੇ ਨਾ ਪਹਿਲੇ ਤੇਰਾ ਪਹਿਲਾ ਠੀਫਾ ਹੁੰਦਾ ਓਏ ਓਏ ਲਾਸ਼ ਨੂੰ ਬਿੱਲ ਆਇਆ ਹੁੰਦਾ ਚੱਲ ਤੁਰਦੀ ਫਿਰਦੀ ਲਾਸ਼ ਹੁੰਦੀ ਓਏ ਹਾ ਹਾ ਫਰਾਈ ਮਈਤ ਹੁੰਦੀ ਚੱਲ ਫੁੱਲ ਫਰਾਈ ਖੁਸਰਾ ਹੁੰਦਾ ਤੁਹਾਡਾ ਨਾਂ ਲੈ ਕੇ ਜੁਗਤ ਮਾਰੀ ਇਹ ਇਸਨੇ ਆਪਕਾ ਨਾਮ ਲੈ ਕੇ ਜੁਗਤ ਮਾਰੀ ਅੱਛਾ ਚਲੋ ਜੀ ਉਹ ਤੂੰ ਰਕਸ਼ੇ ਦਾ ਕੰਡਕਟਰ ਹੁੰਦਾ ਇੱਕ ਘਰ ਮਈਤ ਪਈ ਹੁੰਦੀ ਤੇ ਤੁਹਾਡੇ ਵਰਗਾ ਬੱਕਰਾ ਛੱਤ ਜਾ ਦਿੰਦਾ ਮਈਤ ਤੇ ਅੱਛਾ ਤੇਰੇ ਦੇ ਮਈਤ ਫਸੀ ਹੈ ਚੱਲ ਬੱਕਰੇ ਦੇ ਅੱਠ ਲੱਤਾਂ ਵਾਲਾ ਬੱਕਰਾ ਹੁੰਦਾ ਜੀ ਓਏ ਡੰਗ ਮਾਰਨ ਵਾਲਾ ਬੱਕਰਾ ਹੁੰਦਾ ਉੱਡਣ ਵਾਲਾ ਸੱਪ ਹੁੰਦਾ ਜੀ ਹੁਣ ਬੱਕਰਾ ਕਿੱਥੇ ਹੈ ਉਹ ਸੱਪ ਕਹਿ ਦਿੰਦਾ ਮਰੇ ਬਾਫ ਵਾਲਾ ਸੱਪ ਹੁੰਦਾ ਜੀ ਓਏ ਤੂੰ ਇੰਨਾ ਉਹ ਇੰਜ ਕਰਕੇ ਇੰਜ ਬਾਫ ਵਾਲਾ ਸੱਪ ਜਿਹਦੀ ਕਲਕੀ ਅੱਖ ਤੇ ਡਿੱਗੀ ਹੁੰਦੀ ਹੈ ਆਹੋ ਸਹੀ ਗੱਲ ਆ ਤੁਸੀਂ ਇੰਜ ਜਿਵੇਂ ਪਹਿਲੀ ਦਫਾ ਪੈਕੇਜ ਆਏ ਹੁੰਦੇ ਨਹੀਂ ਨਹੀਂ ਓਏ ਤੂੰ ਇੰਨਾ ਦੰਦੀਆਂ ਵੱਢ ਵੱਢ ਕੇ ਕੁਰਬਾਨੀ ਕੀਤੀ ਹੁੰਦੀ ਬੱਕਰਾ ਸੇਵਾ ਕੀਤਾ ਹੁੰਦਾ ਯਾਨੀ ਤੁਸੀਂ ਇੰਜ ਜਿਵੇਂ ਬੱਕਰੇ ਨੂੰ ਚਾਕੂ ਮਾਰ ਕੇ ਕੁਰਬਾਨੀ ਕੀਤੀ ਓਏ ਤੂੰ ਇੰਨਾ ਬੱਕਰੇ ਨੂੰ ਕੋਈ ਗੱਲ ਕਰਕੇ ਉਹਨੂੰ ਸ਼ਰਮ ਨਾਲ ਹੀ ਮਾਰਤਾ ਹੁੰਦਾ ਤੁਸੀਂ ਇੰਜ ਜਿਵੇਂ ਬੱਕਰੇ ਨੂੰ ਖਿੱਚੀ ਘੋੜ ਕੇ ਮਾਰ ਦਿੱਤਾ ਹੁੰਦਾ ਅੱਛਾ ਇਹਦਾ ਕੀ ਰਾਜ਼ ਆ ਇਹਦਾ ਰਾਜ਼ ਆ ਕਿ ਕਲਰ ਆ ਇਹ ਕੀ ਮਤਲਬ ਤੂੰ ਕੀ ਬਣਨਾ ਚਾਹ ਰਿਹਾ ਆਪਣੇ ਵੱਲੋਂ ਮੈਂ ਆਪਣੇ ਵੱਲੋਂ ਬਣਨਾ ਚਾਹ ਰਿਹਾ ਕਿ ਸਾਰੇ ਵੇਖਣ ਨੂੰ ਖੂਬਸੂਰਤ ਲੱਗੇ ਨਹੀਂ ਅੱਛਾ ਇੱਥੇ ਕੰਮ ਸ਼ਾਮ ਤੇਰਾ ਠੀਕ ਹੈ ਇੱਥੇ ਅਲਹਮਦੁਲਿਲਾ ਖੁਸ਼ਹਾਲੀ ਠੀਕ ਓਕੇ ਹਾਂਜੀ ਖਾਨ ਜੀ ਓਕੇ ਵਾਪਸ ਜਾਣ ਦਾ ਪ੍ਰੋਗਰਾਮ ਹੈਗਾ ਓਕੇ ਹੈਗਾ ਬਿਲਕੁਲ ਹੈਗਾ ਦੋਨਾਂ ਨੇ ਕਿੰਨੀ ਦੇਰ ਤੱਕ ਮਹੀਨੇ ਤੱਕ ਹਾਂ ਤੇ ਤੂੰ ਉੱਥੇ ਜੌਬ ਕਰਦਾ ਕੋਈ ਜਾਂ ਕੰਮ ਕਰਦਾ ਮੈਂ ਉੱਥੇ ਜਾ ਕੇ ਸਸੁਰਾਲ ਵਾਲੇ ਰਾਜ਼ੀ ਨੇ ਸਸੁਰਾਲ ਪਰਚਾ ਤੇ ਨਹੀਂ ਕਰਾਇਆ ਉੱਥੇ ਤੇਰੇ ਤੇ ਉਹਨਾਂ ਨੇ ਕਰਾਇਆ ਸੀ ਹੁਣ ਜੇ ਉੱਥੇ ਜਾ ਕੇ ਪਤਾ ਲੱਗੇਗਾ ਲਵ ਯੂ ਹੁੰਦੀ ਕਿ ਸੋਨ ਪੈਂਦੇ ਨੇ ਬਹਰਾਲ ਫਰਾਂਸ 'ਚ ਮੇਰੇ ਬਹੁਤ ਫੈਨ ਨੇ ਬੜੇ ਅੱਛੇ ਵਕੀਲ ਵੀ ਦੋਸਤ ਵੀ ਸਾਰੇ ਕੋਈ ਟੈਨਸ਼ਨ ਹੋਵੇ ਤੂੰ ਮੈਨੂੰ ਮੈਸੇਜ ਕਰ ਦੇਣਾ ਮੈਂ ਹੱਥੀ ਤੈਨੂੰ ਛਿੱਤਰ ਪਵਾਵਾਂ ਓਕੇ ਥੈਂਕ ਯੂ ਵੈਰੀ ਮੱਚ ਉਧਰ ਦੇਖੋ ਐਸੇ ਰੁਕਣਾ ਨਾਜ਼ਰੀਨ ਵਕਤ ਤੋਂ ਇੱਕ ਬ੍ਰੇਕ ਕਾ ਮਿਲਤਾ ਇੱਕ ਸ਼ਾਰਟ ਬ੍ਰੇਕ ਕੇ ਬਾਅਦ ਉਧਰ ਦੇਖ ਕੇ ਕਹੋ ਚੱਲ ਨਾਜ਼ਰੀਨ ਵਕਤ ਹੁਆ ਇੱਕ ਬ੍ਰੇਕ ਕਾ ਮੈਂ ਬਤਾਤਾ ਹੂੰ ਕਨਫਿਊਜ਼ ਕਿਉਂ ਹੋ ਰਹੇ ਹੋ ਪਕੜੋ ਚਲੋ ਨਾਜ਼ਰੀਨ ਵਕਤ ਹੁਆ ਇੱਕ ਬ੍ਰੇਕ ਕਾ ਮਿਲਤਾ ਇੱਕ ਸ਼ਾਰਟ ਬ੍ਰੇਕ ਕੇ ਬਾਅਦ ਉਧਰ ਦੇਖ ਨਾਜ਼ਰੀਨ ਵਕਤ ਹੁਆ ਹੈ ਇੱਕ ਬ੍ਰੇਕ ਕਾ ਮਿਲਤੇ ਹੈ ਇੱਕ ਛੋਟੀ ਸੀ ਬ੍ਰੇਕ ਕੇ ਬਾਅਦ ਚਲੋ ਨਾਜ਼ਰੀਨ ਵਕਤ ਹੁਆ ਹੈ ਇੱਕ ਬ੍ਰੇਕ ਕਾ ਕਰੋ ਅਬ ਕਰੋ ਨਾ ਜੈਸੇ ਮੈਂ ਕਰ ਰਹਾ ਹੂੰ ਕਰੋ ਮੁਝ ਨਹੀਂ ਹੋਣਾ ਯੇ ਬ੍ਰੇਕ ਕਾ ਮਿਲਤੇ ਹੈ ਇੱਕ ਸ਼ਾਰਟ ਬ੍ਰੇਕ ਕੇ ਬਾਅਦ ਔਰ ਅਬ ਮੈਂ ਜਾਨੀ ਬਾਈ ਕੋ ਅਬ ਜਾਨੀ ਅੰਕਲ ਕੋ ਅਬ ਮੈਂ ਜਾਨੀ ਅੰਕਲ ਕੋ ਇਜਾਜ਼ਤ ਦੇਤਾ ਹੂੰ ਕਿ ਵੋ ਮੇਰੀ ਇੱਕ ਪੱਪੀ ਲੈ ਲੇ ਨਹੀਂ ਤੁਮਨੇ ਯੇ ਕੈਮਰੇ ਕੀ ਤਰਫ ਦੇਖਣਾ ਹੈ ਕੌਨਫੀਡੈਂਸ ਕੇ ਸਾਥ ਹਾਥ ਛੋੜੋ
ये तुमने एक न्यूज एंकर की तरह, प्रोफेशनल एंकर की तरह इस तरह देखना है। तुमने कहना है वेलकम बैक नादरीन प्रोग्राम में दोबारा खुश आमदीद, आइए प्रोग्राम को आगे बढ़ाते हैं। इधर देखिए क्या है, वेलकम बैक नाजरीन। ओके कट, दोबारा ठहरो, दोबारा वन, उधर देखो उधर, वन टू, वेलकम बैक नाजरीन प्रोग्राम में दोबारा खुश आमदीद, आइए प्रोग्राम को आगे बढ़ाते हैं। ठहरो ठहरो, वेलकम बैक नाजरीन प्रोग्राम में दोबारा खुश आमदीद, आइए प्रोग्राम को आगे बढ़ाते हैं। गुड यार, गुड कॉन्फिडेंस। अच्छा सर, ये बड़ी अच्छी बात है कि आप इनको कॉन्फिडेंस दे रहे हैं। बच्चों को कॉन्फिडेंस देना चाहिए, बच्चों को बताना चाहिए कि बच्चों को खर्चा भी देना चाहिए, शक्ल में खो दी। कितना खर्चा मिलता है तुम्हें? 1000। इसको लगता 10,000 मिलता है। ये देता हूँ, तुम दोनों में फर्क है सर, ये नहीं करना चाहिए। ठीक है, अगर ये एक लेग पीस खाती है, इसको भी एक खिलाए। ठीक हो, मुझे लगता है जो ये छोड़ती वो ये खाती है। अच्छा, आपने मेरे बेटे को नहीं देखा फिर, वो माशाल्लाह देखे। हाँ नहीं, ये माशाल्लाह बच्चियां प्यारी हैं आपकी, और कॉन्फिडेंस बड़ा अच्छा है माशाल्लाह। सर बहुत शुक्रिया, आप चाय ठंडी हो गई है, आप पिए ये ठंडी हो गई तो मिन दे दो। आपका नाम क्या है पहले? मेरा नाम मोहसिन है। मोहसिन, मैं लाहौर में रहता हूँ। तो मैंने एक ना शादी पे सॉन्ग लिखा था, प्यार के इस दौर में मेरी शादी हो लाहौर में, वो मैं आपको ना गाना सुनाता हूँ गा के। प्यार के इस दौर में मेरी शादी हो लाहौर में, ना हांगकांग ना अमेरिका ना लंदन पेरिस अफ्रीका, इन सबको तो मैं छोड़ आया, बस सीधा ही लाहौर आया। शादी हो लाहौर में मेरी शादी हो लाहौर में, यो यो। प्यार के इस दौर में मेरी शादी हो लाहौर में, रामगढ़ का सुसर होना चंडीगढ़ की सास, फिर 24 घंटे रहे बीबी अपन के पास। प्यारी सी एक बीबी हो जैसे कलरफुल टीवी हो, गोल मटोल साले जैसे दही के प्याले, नखरीली सी एक साली बीबी के बाद घरवाली, अकड़ीला सा सुसर पुलिस में अफसर, ना देखूं मैं अखबार बनूं मैं नवाब, चाचा रिश्ते वाला मेरा रिश्ता तो करवा दे, इस छोरी से मिलवा दे, इस छोरी के बारे में मुझे थोड़ी सी सलाह दे, पैसे पूरे दे दूंगा, बेईमानी नहीं करूंगा, बेईमानी नहीं, या मैं ते बिठा के पेस लेके तेनू जावा, ओ तो शॉपिंग करावा, फिर लबल्टी दे पराड़े, लोर ब्रोस या सर ब्रोस के एनएफ के एफसी, डोसे गुरमे फजल हक फजे दे पावे, कैंपस दे ही पल्ले खवावा, जे तू नाल मेरे चले यादगार, नेशनल पार्क जल्लो पार्क दी मैं सारी तेनू विजिट करावा, कैंचीगढ़ चले आके अपने डेरे ते बिठा के तेरे मुंह च कहावा, ओकी जिन्हें लोर नहीं वेख्या जमिया नहीं, जिन्हें लोर नहीं वेख्या जमिया नहीं। लम्मी आप बह के कर लो, चलो हूँ शुरू करो। चलो पता कि टाइम ज्यादा लग जाना थानू, मैं तकलीफ समझ गया, थोड़ा मसला ज्यादा वा, इतने अपन टाइम बहुत लग जाना। चलो थोड़ा थोड़ा सुर उच्चा करके करो। जिन्हें लोर नहीं वेख्या जमिया नहीं, जिन्हें लोर नहीं वेख्या जमिया नहीं, असि मुंडे आ लाहौरी, कुड़ी चाहिदी है गोरी, मेरे जिन्हें भी ने यार सारे वड्डे ने फरकार, मेरी अपनी कहानी जिवें हंजुआ दा पानी, हुण आजा हुण आजा हुण आजा मेरी रानी, शीशे मोसनिया खान एम के रैप स्टार जानी भाई। यार गुड यार, क्लैप यार क्लैप बंदी है। ये लिखा भी आपने खुद है? हाँ खुद ही लिखा है, खुद ही लिखा मैंने, खुद लिखा है। कितो देख के लिखिया तुसी? बस ज़ेहन च आ गया, माइंड आ गया। अच्छा, आप सोच के लिखिया? जी आप सोच के लिखिया। इस तो अलावा कुछ लिखिया? और हाँ जी, इस तो अलावा भी लिखिया। तो फनी कुछ थोड़ा जा ऐसा जिस इदा मजा आवे। मेरे दिल ते कीता वार जिवें चली तलवार, मेरे दिल ते वजी सट मेरे वैरियां नु बाड़कड़, जेड़े बनाए यार मेरे कोल हथियार, अज पीती मैं शराब पीती मैं शराब, नागर वर्गा डंग तू मारिया क्यों, तेरे पीछे जिंद मैं हारिया क्यों, मनिया मैं तू बड़ी सोनी मुटियार, पर मेरी की औकात नहीं, तू समझी मेरे नाल जानी दा साथ नहीं। हाँ गुड, बहुत अच्छे, वाह वाह वाह, थैंक यू, बहुत अच्छे। चलो भाई, तुम मौला जट, तुम नूरीनाथ, ठीक है? मौला जट का बताओ, पता है ना तुमने इसको कहना है कि ओए मौलिया, मौले नु मौलाना मारे ते मौला नहीं मरदा, ओए ओए मौले जी मरदा ला मौले जी मरदा है, इस समझी मौले नु मौला ना ना मारे, मौले ने मौले ने ना, ओए मौले ने मौले ने मौले ने नहीं, मौले नु मौले नु मौला ना ना मारे, मौला ना ना मारे ते मौला नहीं मरदा, ते मौले नहीं मरदा, इनु कह फुल तरह ऐसा करके, चल इन कह भूल गया। आप उर्दू में कह लो, आपका भाई मौले को अगर मौला ना ना मारे तो मौला फिर मरता नहीं।
फिर से सुनो। तुम्हें याद आया, तुम इसको कह ओए मोले नु, अगर मोला ओए हाथ के नहीं, ओए नहीं गुस्से वाले इधर देख, ओए एंड पूरा आई नो, हासा खत्म कर, हासा खत्म करो, ओए इधर देख, ओए अगर मोले नु मोला ना मारे तो मोला मरदा नहीं। धमकी ला रहे हैं तू, तू तेन अजा सुना देना है, ओए अज मोले नु मोला ना मारे ना मोला मरदा नहीं, ओए मोले नु मोला ना मारे ते मोला नहीं मरदा, चल ओए मोले नु मोला ना मारे ते मोला नहीं मरदा। नहीं ये एक्टर अच्छा है, ये एक्टर अच्छा है, देखना चल, ओए ओए मैं मोले थी ओए मौले ने मूलियां खादी आन ते मौला मौले ने कोई लागे नहीं पौंदा फिर ओए मौले नु मौला ना मारे, तेनू समझ नहीं आ रही, समझ नहीं ओए मौले नु मौला ना मारे, मौले ने ओए मौले नु मौले नु मौला मौला ना मारे, ना मारे ते मौला नहीं मारदा, ते मौला नहीं मारदा, पूरा कह फिर से भूल गया। यार एक और बच इधर आ, नवा मौला ट्राई कर दे, ओए चल ओए गुड, ओए मौले नु मौला ना मारे अभी नाल ते मौला नहीं मरदा, मौले नु मौला मौले नु मौला ना मारे मौला मरता नहीं है। वाह अच्छा ते ऐ करदा, ओए मोले नु मोला ना मारे ते मोला मरदा मरदा नहीं, गंदा कैसा गुड यार, इधर और कोई डायलॉग बोल, ओए अत खुदा दा वैर हुंदा नूरी, अत हत खुदा दा वैर हुंदा ही, हत खुदा दा, ओए अत हत अत अत अत, ओए अत खुदा दा वैर हुंदा नूरी, ओ ओए अत। चलो जप्पी डालो, सुलह होगी तुम्हारी। नारायण वक्त हुआ एक ब्रेक का, इधर थलो कप कि ला लिया, मिलते हैं एक शॉर्ट ब्रेक के बाद, वो चाह पी रहा भाई। वेलकम बैक नादरी प्रोग्राम में तुम्हारा खुश जानती हूँ, मैं पैकेजिंग मॉल में, यहाँ पे बहुत मजा आ रहा है मुझे प्रोग्राम करने का, मैं फिर भी यहाँ पे आऊंगा और मैं आता रहूंगा, आप जो मर्जी रोक ले मुझे। सर क्या नाम है आपका? मेहराब रहमान। मेहराब रहमान, मेहराब रहमान। आपका भाई? नुमान चौधरी। अच्छा भाई जान, आप क्या मतलब आर्टिस्ट हैं? जी जानी भाई, अभी शोबिज से मेरा ताल्लुक है और मैं वोकलिस्ट हूँ ऐसे, और अभी करियर मैंने स्टार्ट किया। जो है ना वोकलिस्ट, मैं सिंगर हूँ। सिंगर हूँ, तो आप अपना कोई गाते हैं या? जी जानी भाई, को पाकिस्तानी गाना याद है आपको? जानी भाई मैं अपना है। हाँ, अपना है कोई? हाँ जी। आप अपना गाना सुनाएं, फिर आपने एक मेरे को पाकिस्तानी मशहूर भी सुनाना है। ओके। तू ही है मेरी जिंदगी, तुझसे मिटे मेरी हर कमी, जो तू ना हो तो पास पास एहसास सास मेरे दिल में है कहीं, तू खो ना जाए कहीं, तू खो ना जाए कहीं, तू खो ना जाए कहीं, कुछ तानिया कुछ मनमानिया क्यों करने लगा मेरा दिल, जब से मिले हैं नैना तेरे जीना हुआ है मुश्किल, मेरी तू जाना वो प्यास है जो बिन पिए बुझती नहीं, जो तू ना हो तो पास पास एहसास सास मेरे दिल में है कहीं, तू खो ना जाए कहीं। वाह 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 गुड, ये लिखा भी आपने, वो पाकिस्तानी सुनाया मसूद राणा साहब, मैं दिए साहब को इस तरह मैडम का कोई भी? ए नैयर साहब ने गाया। हाँ ए नैयर साहब, वाह बहुत सुरीले सिंगर थे हमारे पाकिस्तान के। चांद तारे घटा फूल शबनम सबा, चांदनी शोख कलियां धनक रोशनी, सब मिले एक जगह तो ये मुखड़ा बना, जिसने देखा ये मुखड़ा कहा मरहबा, चांद तारे घटा फूल शबनम सबा,
चांदनी शोख कलियां धनक रोशनी। गुड गुड गुड, बहुत अच्छे बहुत अच्छे सर, थैंक यू वेरी मच, अल्लाह आपको तरक्की दे। भजन आप भी गाते हैं क्यों? बस एवं दिल करता है कभी। नहीं नहीं तू नहीं गाना। मैं गावा तो सारी दुनिया छड़ देगी। नहीं गाना तू यार, तू छड़ दे इस गल नू। क्यों? नहीं ना गाना तू, होर काम कर। वेले ही रहने ऐसो चंगा गा ली। वो नहीं पता एक तो है बड़ा काम अजकल जेड़ा वेला गाउन लग पैंदा। तू वेले नहीं गाना, अच्छा वॉशरूम च बैठ के गाउन लग पैंदे। अपना ਉਹਦਾ ਤੁਸੀਂ ਟੈਂਪੋ ਦੇਖੋ। ਆਹੋ ਮੈਂ ਆਉਂਦਾ, ਮੈਂ ਕਿਹਾ ਕੋਈ ਕੋਈ ਗਾਣਾ ਆਉਂਦਾ, ਆਹ ਆਉਂਦਾ ਮੈਂ ਕਿਹੜਾ, ਓਏ ਆ ਬਾ ਖੁਦਾ ਲਾ। ਉਹ ਮਰੇ ਤੂੰ ਸਿੰਗਰਾਂ ਦੀ ਥੋੜੀ ਜਿਹੀ ਜੀ ਆਤਾ ਹੈ ਭਾਈ, ਮੈਂ ਸਿੰਗਰ। ਯੈਸ ਸਰ, ਯੈਸ ਸਰ। ਹਾਂ ਥੋੜਾ ਪਤਾ ਲੱਗੇ ਸਿੰਗਰ ਆ, ਕੋਈ ਗਾਣਾ ਆਤਾ ਹੈ? ਯੈਸ ਸਰ। ਕੌਨ ਸਾ? ਆਫ ਕੋਰਸ ਸਰ, ਬਾ ਖੁਦਾ ਤੁਮੇ। ਹਾਂ ਐ ਐ ਸਿੰਗਰ ਆ? ਯੈਸ ਸਰ। ਕੋਈ ਸਿੰਗਰ ਗਾਣਾ ਆਉਂਦਾ ਆਹ ਆਉਂਦਾ, ਐ ਨਹੀਂ ਸਿੰਗਰ ਦਾ। ਜਾਨੀ ਭਾਈ ਹੁਣ ਤੁਹਾਡਾ ਚਿਹਰਾ ਵੇਖ ਕੇ ਹਾਸਾ ਮਜ਼ਾਕ ਆ ਯਾਰ। ਚੱਲ ਜ਼ਰਾ ਭਰ ਕੇ ਜ਼ਰਾ ਸੁਣਾ। ਅੱਛਾ ਵਾਸ਼ਰੂਮ 'ਚ ਤੂੰ ਸਮਝ ਕੇ ਮੈਂ ਬੈਠਾ। ਪਤਾ ਕੀ ਗੱਲ ਆ, ਤੂੰ ਜਿੱਥੇ ਖਲੋਤਾ ਹੋਣਾ ਨਾ ਬਾਕੀਆਂ ਨੂੰ ਵਾਸ਼ਰੂਮ ਹੀ ਜਗ੍ਹਾ ਲੱਗਦੀ ਹੈ। ਜੇ ਤੇਰੀ ਇਹ ਕਰਾਮਾਤ ਆ ਕਿ ਜਿੱਥੇ ਤੂੰ ਖਲੋਦੇ ਉਹ ਲੋਕਾਂ ਨੂੰ ਇੰਝ ਲੱਗਦਾ ਵਾਸ਼ਰੂਮ ਹੀ ਹੈ। ਤੇਰੇ 'ਚ ਇੰਨਾ ਅਸਰ ਆ ਕਿ ਤੂੰ ਕਿਸੇ ਵੀ ਸਾਫ ਜਗ੍ਹਾ ਨੂੰ ਵਾਸ਼ਰੂਮ ਬਣਾ ਸਕਦਾ। ਚੱਲ ਗਾਣਾ ਸੁਣਾ। ਬਾ ਖੁਦਾ ਤੁਮ ਹੀ ਹੋ ਹਰ ਜਗ੍ਹਾ, ਤੁਮ ਹੀ ਹੋ ਹਾਂ ਮੈਂ ਦੇਖੂ ਜਹਾਂ ਜਬ ਉਸ ਜਗ੍ਹਾ, ਤੁਮ ਹੀ ਹੋ ਯੇ ਜਹਾਂ, ਤੁਮ ਹੀ ਹੋ ਵੋ ਜਹਾਂ, ਤੁਮ ਹੀ ਹੋ ਹਾਂ ਮੈਂ ਦੇਖੂ ਜਹਾਂ ਜਬ ਉਸ ਜਗ੍ਹਾ, ਤੁਮ ਹੀ ਹੋ ਤੁਮ ਹੀ ਹੋ ਮੁਝ ਮੈਂ ਹਾਂ, ਤੁਮ ਹੀ ਹੋ ਤੁਮ ਹੀ ਹੋ ਮੁਝ ਮੈਂ ਹਾਂ, ਤੁਮ ਹੀ ਹੋ। ਯਾਰ ਤੇਰੀ ਆਵਾਜ਼ ਬਹੁਤ ਅੱਛੀ ਹੈ, ਯਕੀਨ ਕਰ ਤੇਰੀ ਆਵਾਜ਼ 'ਚ ਐਕਸਪ੍ਰੈਸ਼ਨ ਬਹੁਤ ਅੱਛੇ ਨੇ। ਤੂੰ ਮਸ਼ੂਕ ਛੱਡ ਗਈ ਤੈਨੂੰ ਕੋਈ? ਬੜੀਆਂ ਛੱਡ ਗਈਆਂ। ਤੇ ਤੂੰ ਉਹ ਤੇਰੇ ਅੰਦਰ ਸਾੜ ਆ, ਉਹ ਸਾੜ ਜਿਹੜਾ ਤੂੰ ਕੱਢ ਰਿਹਾ, ਉਹ ਕੱਢ ਰਿਹਾ ਮੈਂ ਹੁਣ ਵਿਚਾਰਿਆ। ਕੱਢ ਰਿਹਾ ਤਾਂ ਤੂੰ ਕੋ ਜੇਬ 'ਚੋਂ 30-35 ਵੀ ਕੱਢ, ਸ਼ੇਪ ਵੀ ਕਰਾ। ਕਦੀ ਵੀ ਧੋਖਾ ਹੋ ਜਾਏ ਨਾ ਮੈਂ ਬੱਚ, ਆਪਣੇ ਆਪ ਨੂੰ ਨਹੀਂ ਰੋਲਣਾ ਚਾਹੀਦਾ, ਆਪ ਇੰਨੇ ਕੁ ਫਿੱਟ ਹੋ ਜਾਓ ਅਗਲੀ ਪਛਤਾਵੇਗਾ ਯਾਰ ਹੈ ਕਿ ਮੈਂ ਇਹਨੂੰ। ਤੁਸੀਂ ਸਗੋਂ ਹੀ ਚਰਸਾਂ ਪੀ ਪੀ ਸਿਗਰਟਾਂ ਪੀ ਪੀ ਬੇੜੇ ਗਰਾ ਕੱਖਾਂਗੇ, ਹਲਕੇ ਦਾੜੀ ਵਧਾਈ ਟੋਪੀ ਪਾਈ, ਉਤੋਂ ਮੈਂ ਬਾਥਰੂਮ ਸਿੰਗਰ ਆ। ਅਗਲੀ ਨੇ ਦੇਖਣਾ ਉਹਨੇ ਕਹਿਣਾ ਸ਼ੁਕਰ ਅਲਹਮਦੁਲਿਲਾ ਮੈਂ ਇਹਨੂੰ ਲਾਂਤ ਭੇਜੀ ਛੱਡਿਆ। ਅੱਛਾ ਆਪਕਾ ਨਾਮ ਕਿਆ ਹੈ? ਸ਼ੇਰ ਅਲੀ। ਅੱਛਾ ਆਪਕੀ ਲੁੱਕ ਹਮਾਰੇ ਸਿੱਖ ਭਾਈਓ ਜੈਸੀ ਹੈ, ਪਤਾ ਆਪਕੋ? ਕਭੀ ਕਿਸੀ ਨੇ ਕਹਾ ਹੈ? ਨਹੀਂ। ਮੈਂ ਕਹਿ ਰਹਾ ਹੂੰ, ਤੁਸੀਂ ਮੰਨਦੇ ਹੋ ਕਿ ਤੁਸੀਂ ਮੇਰਾ 3,000 ਰੁਪਏ ਦੇਣਾ? ਨਹੀਂ। ਤੁਹਾਨੂੰ ਕੋਈ ਗਾਣਾ ਆਉਂਦਾ? ਨਹੀਂ ਆਉਂਦਾ। ਤੁਸੀਂ ਕਦੀ ਮੁਹੱਬਤ ਕੀਤੀ? ਨਹੀਂ ਕੀਤੀ। ਤੁਸੀਂ ਕਦੀ ਬਗੈਰ ਮੁਹੱਬਤ ਕਰੇ ਹੋ, ਬਗੈਰ ਚੋਰੀ ਕੀਤੇ ਹੋ, ਚਪੇੜਾਂ ਖਾ ਲਈਆਂ ਹੁਣ ਹੋਇਆ ਤਾਂ? ਨਹੀਂ। ਤੁਹਾਨੂੰ ਕਦੀ ਖਲੋਤੇ ਨੂੰ ਬੰਦਾ ਆ ਕੇ ਕੁੱਟ ਕੇ ਆਵੇ ਇੱਦਾਂ ਹੋਇਆ? ਨਹੀਂ ਕਦੀ ਨਹੀਂ ਹੋਇਆ। ਤੁਸੀਂ ਕਦੀ ਇੱਦਾਂ ਹੋਇਆ ਤੁਸੀਂ ਮੋਟਰਸਾਈਕਲ 'ਤੇ ਜਾਂਦੇ ਹੋ, ਜਾਣ ਕੇ ਇੱਕ ਬੰਦਾ ਪਿੱਛੋਂ ਆ ਕੇ ਰਕਸ਼ਾ ਮਾਰ ਕੇ ਆਵੇ ਤੁਹਾਡੇ 'ਚ? ਨਹੀਂ ਐਸਾ ਵੀ ਨਹੀਂ ਹੋਇਆ। ਯਾਰ ਤੇਰੇ ਨਾਲ ਕੋਈ ਐਸਾ ਵਾਕਿਆ ਨਹੀਂ ਹੋਇਆ? ਨਹੀਂ ਹੋਇਆ। ਕਿਉਂ ਨਹੀਂ ਹੋਇਆ? ਤੇਰੇ ਨਾਲ ਹੋਣਾ ਚਾਹੀਦਾ। ਅੱਛਾ ਤੈਨੂੰ ਕੁਛ ਆਉਂਦਾ ਐਸਾ, ਕੋਈ ਟੈਲੈਂਟ ਦੱਸ ਨਾ ਮੇਰੇ ਸ਼ੋਅ 'ਚ ਕੁਛ ਦਿਖਾ ਕੇ ਮੇਰੇ। ਨਹੀਂ ਕੁਛ ਵੀ ਨਹੀਂ ਆਉਂਦਾ ਭਾਈ। ਦੇਖੋ ਮੇਰੀ ਗੱਲ ਸੁਣੋ, ਤੇਰੀ ਉਮਰ ਕਿੰਨੀ ਆ? 22 ਸਾਲ। 22 ਸਾਲ ਤੇਰੀ ਉਮਰ ਆ? ਹਾਂਜੀ। 22 ਸਾਲ 'ਚ ਤੈਨੂੰ ਕੁਛ ਐਸਾ ਕੋਈ ਗਾਣਾ, ਕੋਈ ਐਕਟਿੰਗ, ਕੋਈ ਡਾਇਲੌਗ ਕੁਛ ਯਾਦ? ਕੁਛ ਵੀ ਨਹੀਂ। ਇਹ ਤਾਂ ਕੋਈ ਜ਼ਿੰਦਗੀ ਨਾ ਹੋਈ ਯਾਰ, ਜ਼ਿੰਦਗੀ 'ਚ ਕੁਛ ਨਾ ਕੁਛ ਤਾਂ ਹੁੰਦਾ ਨਾ, ਭਾਵੇਂ ਗਲਤ ਕਰੋ ਸਹੀ ਕਰੋ ਕੁਛ ਤੇ, ਹਰ ਇਨਸਾਨ ਕੋ ਐਸਾ ਹੋਣਾ ਚਾਹੀਦਾ ਜਿਹੜਾ ਦੂਸਰੇ ਕੋ ਨਹੀਂ ਹੁੰਦਾ। ਤੁਹਾਡੇ ਕੋਲ ਕੁਛ ਨਹੀਂ? ਇਹੋ ਟੈਲੈਂਟ ਮੇਰੇ ਕੋਲ ਕੁਛ ਨਹੀਂ ਕਰਦਾ। ਜਿੰਨੀ ਇਹਨਾਂ ਦੀ ਕੀਤੀ ਨਾ ਰਿਕਾਰਡਿੰਗ ਮੈਂ ਸਾਰੀ ਕੱਟ ਦੇਣੀ। ਠੀਕ ਹੈ? ਠੀਕ ਹੋ ਗਿਆ ਸਰ, ਬਹੁਤ ਸ਼ੁਕਰੀਆ ਤੁਹਾਡਾ। ਭਾਈ ਇੱਕ ਬਾਤ ਬਤਾਏ, ਆਪਕੇ ਇਲਾਕੇ ਮੇਂ ਕੋਈ ਡਾਕਟਰ ਹਕੀਮ ਹੈ? ਹਾਂਜੀ, ਕਾਫੀ ਹੈ। ਤੇ ਉਹਨੂੰ ਆਪਣਾ ਜਰਕਾਨ ਚੈੱਕ ਕਰਾਓ। ਜਾਨੀ ਭਾਈ ਜਦੋਂ ਦੀ ਮੈਂ ਲਾਈ ਹੈ ਮਿੰਟ, ਇੰਜ ਲੱਗ ਰਿਹਾ ਕਿ ਪੂਰੀ ਦੁਨੀਆ ਨੂੰ ਜਰਕਾਨ ਹੋ ਗਿਆ। ਸਹੀ ਗੱਲ, ਲੇਕਿਨ ਦੁਨੀਆ ਤੁਹਾਡੇ ਵੱਲ ਵੇਖ ਕੇ ਕਈ ਵਾਰੀ ਆਏ ਲਵ ਅੱਲਾ, ਅੱਲਾ ਦੀ ਜ਼ਿੰਦਗੀ ਬਚਾਵੇ, ਹਾਲਾਤ ਬਹੁਤ ਬੁਰੇ ਲੱਗ ਰਹੇ ਹੈ। ਐਕਚੁਅਲੀ ਮਸਲਾ ਪਤਾ ਕੀ ਹੈ, ਅੱਜ ਮੇਰੇ ਨਾ ਅੱਬਾ ਜੀ ਨੇ ਮੈਨੂੰ ਮਨਾ ਕੀਤਾ ਕਿ ਤੂੰ ਵਾਲ ਉਤਾਂ ਨੂੰ ਨਹੀਂ ਖੜੇ ਕਰਨੇ। ਅੱਛਾ, ਪਹਿਲੇ ਉੱਤੇ ਖੜੇ ਹੁੰਦੇ ਸੀ? ਹਾਂ, ਸਪਰੇ ਲਾ ਕੇ। ਅੱਛਾ, ਤੇ ਅੱਜ ਮੈਂ ਥੱਲੇ ਨੂੰ ਸੁੱਟ ਕੇ ਆਇਆ, ਖੂਬਸੂਰਤ ਲੱਗ ਰਹੇ ਨੇ, ਤੇ ਨਾਲ ਐਨਕ ਲਾ ਕੇ ਆਇਆ ਤੇ ਪਲਾਸਟਿਕ ਦਾ ਰਜੇਸ਼ ਖੰਨਾ ਲੱਗ ਰਿਹਾ। ਭੈਣ ਤੁਸੀਂ ਅੱਜ ਖੂਬਸੂਰਤ ਲੱਗ ਰਹੇ ਜੇ, ਪਹਿਲੇ ਮੈਨੂੰ ਨਹੀਂ ਪਤਾ ਵਾਲ ਖੜੇ ਤੁਹਾਡੇ ਕਿੱਦਾਂ ਦੇ ਹੋਣੇ ਨੇ।
ਤੇ ਤੁਸੀਂ ਅੱਜ ਖੂਬਸੂਰਤ ਲੱਗ ਰਹੇ ਹੋ ਔਰ ਅੱਬੂ ਦੀ ਗੱਲ ਮੰਨਣੀ ਚਾਹੀਦੀ ਹੈ। ਹਾਂ ਬੇਸ਼ੱਕ ਹੈ। ਹਾਂ ਤੇ ਹੁਣ ਤੁਸੀਂ ਗਾਣਾ ਸੁਣਾਓਗੇ ਕੋਈ? ਹਾਂ ਜੀ। ਕਿ ਤੁਸੀਂ ਪਾਕਿਸਤਾਨੀ ਕਿਸ ਸਿੰਗਰ ਨੂੰ ਪਸੰਦ ਕਰਦੇ ਆ? ਪਾਕਿਸਤਾਨੀ ਇੱਕ ਤੇ ਨੁਸਰਤ ਫਤਿਹ ਅਲੀ ਖਾਨ ਸਾਹਿਬ। ਅੱਛਾ। ਤੇ ਦੂਸਰਾ ਆਤਿਫ ਅਸਲਮ। ਆਤਿਫ ਅਸਲਮ ਸਾਹਿਬ ਦਾ ਗਾਣਾ ਸੁਣਾਓ ਕੋਈ। ਪਾਕਿਸਤਾਨੀ ਹੋਵੇ ਕਿ ਕੋਈ ਵੀ ਹੋਵੇ। ਆਤਿਫ ਅਸਲਮ ਪਾਕਿਸਤਾਨੀ ਗਾਉਂਦੇ ਨੇ? ਗਾਣਾ ਪਾਕਿਸਤਾਨੀ ਹੋਵੇ। ਹਾਂ ਪਾਕਿਸਤਾਨੀ ਹੋਵੇ। ਨਹੀਂ ਨਹੀਂ ਸੌਂਗ ਪਾਕਿਸਤਾਨੀ ਹੋਵੇ ਬਾਈ, ਥੋੜਾ ਥੋੜਾ ਪਿੱਛੋ ਜਿਦਰਾ ਸੌਂਗ ਪਾਕਿਸਤਾਨੀ ਹੋ ਔਰ ਆਤਿਫ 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 ਸਰ ਕਾ ਹੋ। ਅੱਛਾ ਸਈਆਂ ਸੁਣਾ। ਸਈਆਂ ਸੁਣਾ ਦੇ ਮੇਰੇ ਵੱਲੋਂ। ਮਈਆਂ ਸੁਣਾ ਦੇ ਮੱਝੀਆਂ ਕਿਤੇ ਥੱਲੇ ਪਈਆਂ ਸੁਣਾ ਦੇ ਭਾਵੇਂ। ਹੀਰੇ ਮੋਤੀ ਮੈਂ ਨਾ ਚਾਹੂੰ, ਮੈਂ ਤੋ ਚਾਹੂੰ ਸੰਗਮ ਤੇਰਾ, ਮੈਂ ਤੋ ਤੇਰੀ ਸਈਆਂ, ਤੂੰ ਹੈ ਮੇਰਾ ਸਈਆਂ, ਸਈਆਂ ਤੂੰ ਜੋ ਛੂਲੇ ਪਿਆਰ ਸੇ ਆਰਾਮ ਸੇ ਮਰ ਜਾਊਂ, ਆ ਜਾ ਚੰਦਾ ਬਾਹੋਂ ਮੇ ਤੁਝ ਮੇ ਹੀ ਗੁੰਮ ਹੋ ਜਾਊਂ, ਮੈਂ ਤੇਰੇ ਨਾਮ ਮੇ ਖੋ ਜਾਊਂ ਸਈਆ, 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 ਸਈਆ। ਵਾਹ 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 ਗੁੱਡ। ਅੱਛਾ ਸਰ ਇਸ ਤਰ੍ਹਾਂ ਹੀ ਨਾ ਹੁਣ ਤੁਸੀਂ ਇੱਕ ਬ੍ਰੇਕ ਲੈਣੀ ਹੈ ਇਸੇ ਆਵਾਜ਼ 'ਚ, ਐਸੇ ਗਾਣੇ 'ਚ ਲੈਣਾ ਕਿ ਨਾਜ਼ਰੀਨ ਇੱਕ ਵਕਤ ਹੋਇਆ ਇੱਕ ਬ੍ਰੇਕ ਦਾ, ਇੰਜ ਕਰਕੇ ਚਲੋ ਚਲੋ। ਨਾਜ਼ਰੀਨ ਵਕਤ ਹੋਇਆ, ਵਕਤ ਹੋਇਆ ਇੱਕ ਬ੍ਰੇਕ ਦਾ, ਮਿਲਦੇ ਆਂ ਮਿਲਦੇ ਆਂ ਬ੍ਰੇਕ ਬ੍ਰੇਕ ਤੋਂ ਬਾਅਦ ਨਾਜ਼ਰੀ। ਕਹਿ ਨਾਜ਼ਰੀਨ, ਨਾਜ਼ਰੀਨ ਆਪ ਹਮਾਰੇ ਡਬਿੰਗ ਵਾਲੇ ਕਲਿਪਸ ਦੇਖੇ, ਆਪ ਹਮਾਰੇ ਡਬਿੰਗ ਵਾਲੇ ਕਲਿਪਸ ਦੇਖੇ, ਉਸਕੇ ਬਾਅਦ ਫਿਰ ਦੁਬਾਰਾ ਆਪ ਮਿਲਤੇ ਹੈਂ, ਉਸਕੇ ਬਾਅਦ ਫਿਰ ਦੁਬਾਰਾ ਮਿਲਤੇ ਹੈਂ। ਮੈਂ ਬਹੁਤ ਹੀ ਗੰਦੀ ਬੱਚੀ ਹੂੰ, ਇਹ ਬਹੁਤ ਪਿਆਰੀ ਬੱਚੀ ਹੈ। ਨਾਜ਼ਰੀਨ ਆਪ ਕਲਿਪਸ ਦੇਖੇ, ਉਸਕੇ ਬਾਅਦ ਦੁਬਾਰਾ ਆਤੇ ਹੈਂ। ਜੀ ਬਿਲਕੁਲ, ਵਜ਼ੀਰ ਆਜ਼ਮ ਸਾਹਿਬ ਦੀ ਜਾਨਬ ਤੋਂ ਜਿਹੜਾ ਰਿਲੀਫ ਪੈਕੇਜ ਯਾਨੀ ਕਿ ਸਸਤਾ ਜਿਹੜਾ ਨਿਜ਼ਾਮ ਹੋਏਗਾ ਉਹ ਜਿਹੜਾ ਯੂਟੀਲਿਟੀ ਸਟੋਰਾਂ ਤੋਂ ਮਿਲਿਆ ਕਰੇਗਾ ਤੁਹਾਨੂੰ ਆਵਾਮ ਨੂੰ, ਮਤਲਬ ਕਿ ਉਹ ਹਾਲ ਤੱਕ ਯੂਟੀਲਿਟੀ ਸਟੋਰਾਂ ਦੇ ਉੱਪਰ ਆਇਆ ਹੀ ਨਹੀਂ ਅਤੇ ਮਿਲਣਾ ਖੇ ਅਤੇ ਸਵਾਹ। ਸਾਡੇ ਨਾਲ ਇਸ ਟਾਈਮ ਕੁਝ ਸ਼ਹਿਰੀ ਮੌਜੂਦ ਨੇ ਜਿਹੜੇ ਵਿਚਾਰੇ ਕਿ ਬੜੇ ਮੁਸੀਬਤ 'ਚ ਯੂਟੀਲਿਟੀ ਸਟੋਰ 'ਤੇ ਆਏ, ਲੇਕਿਨ ਉਹਨਾਂ ਨੂੰ ਇੱਥੇ ਆ ਕੇ ਕੋਈ ਚੀਜ਼ ਨਹੀਂ ਲੱਭਣ ਦੇ, ਫਾਇਦਾ ਕੀ ਬੰਦਾ ਪੁੱਛੇ। ਇਹਨਾਂ ਨੂੰ ਪੁੱਛਦੇ ਸਾਰੇ ਦੱਸੋ ਵੀ ਕੀ ਤੁਸੀਂ ਰਿਲੀਫ ਤੁਹਾਨੂੰ ਮਿਲਿਆ ਇਮਰਾਨ ਖਾਨ ਸਾਹਿਬ ਨੇ ਔਰ ਉਹਨਾਂ ਦੀ ਜਿਹੜੀ ਹੈ ਜਿਹੜੀ ਐਲਾਨ ਕੀਤਾ ਉਹਦੇ ਬਾਰੇ 'ਚ ਕੀ ਕਹੋਗੇ? ਭਾਅ ਜੀ ਗੱਲ ਇਹ ਆ ਕਿ ਮੈਂ ਤਾਂ ਘਰੋਂ ਸਾਦਾ ਜਿਹਾ, ਐਵੇਂ ਪੁਰਾਣਾ ਜਿਹਾ ਕੋਟ ਪਾ ਕੇ ਨਿਕਲਿਆ। ਤੁਸੀਂ ਇੰਟਰਵਿਊ ਸ਼ੁਰੂ ਕਰਤਾ, ਜੇ ਕਹੋ ਤਾਂ ਮੈਂ ਘਰੋਂ ਦਰਾ ਦੋ ਮਿੰਟ ਬਦਲ ਕੇ ਆ ਜਾਂਦਾ, ਮਿਹਰਬਾਨੀ ਹੋਏਗੀ ਤੁਹਾਡੀ ਜੇ ਦੇਖ। ਨਹੀਂ ਤੁਸੀਂ ਇੱਦਾਂ ਹੀ ਗੱਲ ਕਰੋ, ਓਕੇ ਆ ਜੀ? ਓਕੇ ਆ ਤਾਂ ਫਿਰ ਚਲੋ ਠੀਕ ਆ, ਦੁਬਾਰਾ ਪੁੱਛੋ ਜੀ। ਸਰ ਵਜ਼ੀਰ ਆਜ਼ਮ ਸਾਹਿਬ ਨੇ ਜਿਹੜਾ ਘਿਓ ਆਟਾ ਚੀਨੀ ਰਿਆਇਤ ਜਿਹੜਾ ਕੀਤਾ ਉਹਦੇ ਬਾਰੇ 'ਚ ਕੀ ਕਹੋਗੇ? ਤੁਹਾਨੂੰ ਇੱਥੋਂ ਮਿਲਿਆ ਕੁਛ ਰਿਆਇਤ? ਜੀ ਮੈਂ ਦੱਸ ਦਿੰਦਾ, ਲੇਕਿਨ ਮੈਂ ਕਹਿੰਦਾ ਥੋੜ੍ਹਾ ਕੁ ਬਾਹਰ ਹੋ ਜਾਏ, ਐਵੇਂ ਗੁੱਸਾ ਹੀ ਨਾ ਕਰ ਜਾਣ ਜਿਹੜੇ ਯੂਟੀਲਿਟੀ ਸਟੋਰ ਵਾਲੇ। ਲਓ ਮੋ ਗਿਆ ਟਾਈਮ ਨਾਦਰੀ। ਲਓ ਜੀ ਇਹਨਾਂ ਦੇ ਮਾਸ਼ਾਅੱਲਾ ਬੜਾ ਅੱਛਾ ਇਹਨਾਂ ਨੇ ਦੱਸਿਆ, ਉਹਨਾਂ ਨੂੰ ਪਹਿਲੇ ਆਪਣੇ ਕੱਪੜਿਆਂ ਦੀ ਫਿਕਰ ਪਈ ਰਹੀ ਇਸ ਕੌਮ ਦਾ, ਇੱਕ ਤਾਂ ਇਹ ਬੜਾ ਅਮਲੀ ਆ ਕਿ ਇੱਥੇ ਜਿਹੜਾ ਸਵਾਲ ਕਿਸੇ ਨੂੰ ਕਰ ਲਓ ਆਪਣਾ ਜ਼ਿਹਨੀ ਮਰੀਜ਼ ਟੈਪ ਜੇ ਕਰੈਕਟਰ ਵਿਚਾਰੇ ਹਾਲਾਤ ਹਾਜ਼ਰਾਂ ਦੀ ਵਜ੍ਹਾ ਤੋਂ, ਮਤਲਬ ਜੋ ਹਾਲਾਤ ਹੋਏ ਪਏ ਨੇ ਇੱਥੇ ਕੁਛ ਨਹੀਂ ਲੱਭ ਰਿਹਾ, ਨਾ ਚੀਨੀ ਆਟਾ ਘਿਓ ਜਦੋਂ ਦਾ ਇਮਰਾਨ ਖਾਨ ਸਾਹਿਬ ਨੇ ਐਲਾਨ ਕੀਤਾ ਉਸ ਤੋਂ ਬਾਅਦ ਐਲਾਨ ਤਾਂ ਉਹਨਾਂ ਨੇ ਕਰਤਾ, ਲੇਕਿਨ ਕੋਈ ਚੀਜ਼ ਵੀ ਤਾਂ ਹੋਵੇ ਨਾ ਇੱਥੇ। ਹੁਣ ਵਿਚਾਰੇ ਕਿੱਥੋਂ ਕੀ ਲੈਣ ਆਉਂਦਾ ਆਪਣਾ? ਹਮੇਸ਼ਾ ਇਹ ਹੁੰਦਾ ਕਿ ਜਿਹੜਾ ਵਜ਼ੀਰ ਆਜ਼ਮ ਜਾਂ ਸਦਰ ਐਲਾਨ ਕਰਕੇ ਆਪ ਘਰ ਬਹਿ ਜਾਂਦਾ, ਪਿੱਛੋਂ ਅਗਰ ਕੋਈ ਨਾ ਉਹ ਚੀਜ਼ ਉਹਦੇ ਉੱਤੇ ਅਮਲ ਦਰਾਮਦ ਹੋਵੇ ਤਾਂ ਕੀ ਕਰੇ ਵਿਚਾਰਾ? ਇਹਦੇ ਨਾਲ ਹੀ ਜਨਾਬ ਸਲਾਮਾਂ ਲੈ ਕਰ ਜੀ। 3-2-1 ਮੈਮ ਸ਼ੁਰੂ। ਜੀ ਅੱਜ ਮੈਂ ਤੁਹਾਡੇ ਵਾਸਤੇ ਇੱਕ ਐਸਾ ਬੰਦਾ ਲੱਭ ਕੇ ਆਈ ਜਿਹੜਾ ਤੁਹਾਨੂੰ ਮੌਸਮ ਦੇ ਬਾਰੇ ਸਾਰਾ ਕੁਝ ਦੱਸੇਗਾ ਔਰ ਇਹ ਵੀ ਦੱਸੇਗਾ ਕਿ ਕਿੰਨੀ ਦੇਰ ਸਰਦੀ ਹੋਰ ਪਏਗੀ।
ਕਿੰਨੀ ਦੇਰ ਗਰਮੀ ਰਹੇਗੀ, ਧੁੰਦਾਂ ਕਿੰਨੀ ਦੇਰ ਪੈਣਗੀਆਂ। ਬਹੁਤ ਕਾਬਲ ਬੰਦਾ ਯਾਨੀ ਕਿ ਤੁਹਾਨੂੰ ਇੱਕ ਇੱਕ ਗੱਲ ਸਾਰੀ ਦੱਸੇਗਾ ਕਿ ਮੌਸਮ ਜਿਹੜਾ ਹੈ ਔਰ ਜਿਹੜੀਆਂ ਆਪਣਾ ਧੁੰਦਾਂ ਪੈ ਰਹੀਆਂ ਨੇ ਇਹ ਆਪਣਾ ਕਿੰਨੀ ਕੁ ਦੇਰ ਜਿਹੜਾ ਜਾਰੀ ਉਹ ਸਾਰੀ ਰਹਿਣਗੀਆਂ, ਔਰ ਤੁਹਾਡੇ ਨਾਲ ਆਪਣਾ ਬਹੁਤ ਸਾਰਾ ਮਸ਼ਵਰਾ ਜਿਹੜਾ ਉਹ ਅਸੀਂ ਉਹਨਾਂ ਕੋਲੋਂ ਲੈ ਸਕਾਂਗੇ ਕਿ ਤੁਸੀਂ ਇਹ ਦੱਸੋ ਕਿ ਇਹਦਾ ਨੁਕਸਾਨ ਕੀ ਨੇ, ਸਰਦੀ ਜਿਹੜੀ ਹੈ ਇਹ ਜਿਹੜੀ ਇਹ ਜਿਸਮ 'ਤੇ ਕੀ ਅਸਰ ਕਰਦੀ ਹੈਗੀ, ਔਰ ਕਿੰਨਾ ਕੁ ਜਿਹੜਾ ਨਾ ਬੰਦੇ ਨੂੰ ਆਪਣਾ ਆਪ ਢੱਕ ਕੇ ਨੱਪ ਕੇ ਰੱਖਣਾ ਚਾਹੀਦਾ। ਔਰ ਮੈਂ ਆ ਖਸੂਸੀ ਇਹਨਾਂ ਬੰਦਿਆਂ ਨੂੰ ਲੱਭਿਆ ਬੜੀ ਮੁਸ਼ਕਲ ਕਿਉਂਕਿ ਜਲਦੀ ਦੱਸਦੇ ਨਹੀਂ, ਔਰ ਇਹ ਪਾਕਿਸਤਾਨ ਦੇ ਇੱਕ ਐਸੇ ਇਹ ਪੂਰੀ ਦੁਨੀਆ ਦੇ ਮੌਸਮ ਦੇ ਬਾਰੇ 'ਚ ਜਾਣਦੇ ਨੇ, ਔਰ ਧੁੰਦਾਂ ਜਿਹੜੀਆਂ ਪੈ ਰਹੀਆਂ ਨੇ ਧੁੰਦ ਆ ਕੇ ਫੌਗ ਆ ਕੇ ਕੀ ਆ ਇਹ ਵੀ ਸਾਨੂੰ ਇਹ ਦੱਸਣਗੇ। ਮਤਲਬ ਤੁਸੀਂ ਅੱਜ ਇਹ ਸੋਚ ਲਓ ਕਿ ਵੀ ਮੌਸਮ ਦੇ ਬਾਰੇ ਤੁਹਾਨੂੰ ਐਸੀ ਚੀਜ਼ ਪਤਾ ਲੱਗਣ ਵਾਲੀ ਹੈ ਜਿਹੜੀ ਸਾਰੀ ਜ਼ਿੰਦਗੀ ਤੁਹਾਨੂੰ ਕਦੀ ਨਹੀਂ ਪਤਾ ਲੱਗੀ, ਔਰ ਮੇਰੀ ਵਜ੍ਹਾ ਤੋਂ ਇਹ ਤੁਹਾਨੂੰ ਅੱਜ ਜਿਹੜਾ ਇਨਕਸ਼ਾਫ ਹੋਏਗਾ। ਲਓ ਫਿਰ ਉਹਨਾਂ ਦੇ ਕੋਲ ਚੱਲਦੇ ਹਾਂ ਕਿਉਂਕਿ ਬਾਕੀ ਫਿਰ ਉਹਨਾਂ ਨੇ ਕਾਫੀ ਦੇਰ ਜਿਹੜਾ ਲਾ ਦੇਣੀ ਹੈ ਕਿ ਤੁਹਾਨੂੰ ਦੱਸਣ ਦੇ ਵਿੱਚ ਕਿ ਵੀ ਇਹ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਮੌਸਮ 'ਚ ਕੀ ਆਪਣਾ ਜਿਹੜਾ ਉਹ ਕਰਨੀਆਂ ਚਾਹੀਦੀਆਂ, ਇਹਤਿਆਤੀ ਤਦਾਬੀਰ ਕੀ ਹੋਣੀ ਚਾਹੀਦੀ ਹੈ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸਦੇ ਹਾਂ ਕਿ ਜਿੰਨੀ ਦੇਰ ਵੀ ਇਹ ਬੋਲਣਗੇ ਨਾ ਆਪਣਾ ਇਹ ਤੁਸੀਂ ਇਹਨਾਂ ਨੂੰ ਦੇਖਣਾ ਕਿ ਇਹ ਤੁਹਾਨੂੰ ਐਸਾ ਜ਼ਿੰਦਗੀ 'ਚ ਕਦੀ ਨਹੀਂ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਏਗਾ ਕਿਉਂਕਿ ਮੇਰਾ ਹੀ ਕੰਮ ਆ ਸਿਰਫ ਕਿ ਮੈਂ ਇਹਨਾਂ ਨੂੰ ਲੈ ਆਈ ਹਾਂ। ਸਰ ਇਹ ਦੱਸੋ ਅੱਜ ਤਾਂ ਧੁੱਪ ਨਿਕਲੀ ਆ ਔਰ ਧੁੰਦਾਂ ਮਜ਼ੀਦ ਪੈਣ ਦਾ ਕੋਈ ਚਾਂਸ? ਹਾਂਜੀ ਮੈਨੂੰ ਤਾਂ ਲੱਗ ਰਿਹਾ ਪੈਣਗੀਆਂ ਧੁੰਦਾਂ। ਦੇਖਿਆ ਨਾਦਰੀਨ ਤੁਸੀਂ ਇਹਨਾਂ ਨੇ ਕਿੱਡੀ ਸੋਹਣੀ ਸਾਨੂੰ ਗੱਲ ਦੱਸੀ ਆ, ਧੁੰਦਾਂ ਪੈਣਗੀਆਂ ਯਾਨੀ ਕਿ ਤੁਹਾਨੂੰ ਇਹ ਪਤਾ ਅੱਜ ਲੱਗ ਚੁੱਕਿਆ ਹੋਣਾ ਕਿ ਮੈਂ ਕਿਹੜਾ ਬੰਦਾ ਕਿਹੜੀ ਸ਼ਖਸੀਅਤ ਲੈ ਕੇ ਸੀ। ਸ਼ੁਕਰੀਆ ਜੀ। ਅਸਲਾਮ ਵਾਲੇਕੁਮ ਜੀ, ਮੈਂ ਇਸ ਟਾਈਮ ਮੌਜੂਦ ਹਾਂ ਐਡਵੋਕੇਟ ਚੌਰੀ ਪਰਵੇਜ਼ ਸਾਹਿਬ, ਉਹਨਾਂ ਦੇ ਜਿਹੜੀ ਉਹਨਾਂ ਦੀ ਤਬੀਅਤ ਬਹੁਤ ਖਰਾਬ ਸੀਗੀ, ਉਹਨਾਂ ਦੇ ਆਪਣਾ ਪਤਾ ਲੈਣ ਆਏ ਨੇ ਇਮਰਾਨ ਨਜ਼ੀਰ ਸਾਹਿਬ ਵੀ ਆਏ ਨੇ, ਹੋਰ ਵੀ ਇੱਕ ਦੋ ਸਾਥੀ ਨੇ, ਉਹਨਾਂ ਨਾਲ ਗੱਲਾਂ ਕਰਦੇ ਕਿ ਇਸ ਟਾਈਮ ਉਹਨਾਂ ਦਾ ਕੀ ਹਾਲ ਚਾਲ ਆ। ਚੌਰੀ ਸਾਹਿਬ ਨੂੰ ਕੁਛ ਦਿਨ ਪਹਿਲੇ ਆਪਣਾ ਹਾਰਟ ਅਟੈਕ ਹੋਇਆ ਸੀ ਯਾਨੀ ਦਿਲ ਅਟੈਕ ਹੋਇਆ ਸੀ, ਅਤੇ ਇਹਨਾਂ ਨੂੰ ਪੁੱਛਦੇ ਆ ਕਿ ਚੌਰੀ ਸਾਹਿਬ ਕੀ ਇਸ ਟਾਈਮ ਤਬੀਅਤ ਕਿੱਦਾਂ ਤੁਹਾਡੀ? ਅੱਜ ਜੀ ਭਾਅ ਜੀ ਵਧੀਆ, ਅੱਗੇ ਨਾਲੋਂ ਕਾਫੀ ਜਿਹੜਾ ਉਦਾਂ ਦਾ ਹੀ ਹੈ ਜੀ। ਇਹ ਜਿਹੜੇ ਹੁੰਦੇ ਜੀ ਇਹ ਦਿਲ ਦੇ ਮਾਮਲਾ ਜਿਹੜੇ ਹੁੰਦੇ ਨੇ ਜੀ, ਇਹ ਵਿਗੜ ਜਾਣ ਤਾਂ ਬਸ ਫਿਰ ਅੱਲਾ ਦੀ ਸਪੁਰਦੀ ਹੁੰਦਾ, ਬਸ ਇਹ ਹੀ ਆ ਕਿ ਅੱਲਾ ਰਹਿਮ ਕਰੇ ਆਪਣਾ ਬਸ। ਜੀ ਮੀਆਂ ਸਾਹਿਬ ਤੁਸੀਂ ਵੀ ਚੌਰੀ ਸਾਹਿਬ ਦਾ ਹਾਲ ਪੁੱਛਣ ਆਏ ਜੀ, ਕੀ ਦੱਸਿਆ ਇਹਨਾਂ ਨੇ ਤੁਹਾਨੂੰ? ਨਹੀਂ ਜੀ ਹਾਲ ਨਹੀਂ, ਮੇਰਾ ਇੱਕ ਚਾਰਜਰ ਇੱਧਰ ਰਹਿ ਗਿਆ ਸੀ, ਮੈਂ ਉਹਦਾ ਪੁੱਛਣ ਆਇਆ, ਬਾਕੀ ਤਾਂ ਮੈਂ ਫੋਨ 'ਤੇ ਪੁੱਛ ਲਿਆ ਸੀ ਠੀਕ ਆ, ਲੇਕਿਨ ਉਹ ਚਾਰਜਰ ਮੇਰਾ ਨਹੀਂ ਲੱਭਣ ਦਿਆ, ਪਤਾ ਨਹੀਂ ਮੈਂ ਕਿੱਥੇ ਭੁੱਲ ਗਿਆ, ਪਤਾ ਨਹੀਂ ਇਮਰਾਨ ਨਜ਼ੀਰ ਦੇ ਘਰ ਮੈਂ ਭੁੱਲ ਆਇਆ ਜਾਂ ਇੱਥੇ ਭੁੱਲ ਗਿਆ ਸੀ ਚੌਰੀ ਸਾਹਿਬ ਦੇ ਘਰ। ਉਹ ਮਿਹਰਬਾਨੀ ਕਰੋ ਜ਼ਰਾ ਆਪਣੇ ਚੈਨਲ 'ਤੇ ਕਹੋ ਕਿ ਅਗਰ ਕਿਸੇ ਕੋਲ ਹੈਗਾ ਤਾਂ ਮੈਨੂੰ ਦੇ ਦਿਓ। ਜੀ ਜੀ ਮੈਂ ਉਹਦਾ ਵੀ ਪੁੱਛ ਲੈਣਾ ਜੀ। ਇਮਰਾਨ ਨਜ਼ੀਰ ਸਾਹਿਬ ਤੁਸੀਂ ਇਹ ਦੱਸੋ ਵੀ ਤੁਸੀਂ ਤਮਾਰਦਾਰੀ ਇਹਨਾਂ ਦੀ ਕਰ ਲਈ ਆ ਜਾਂ ਹਾਲੇ ਕਰ ਰਹੇ ਜੇ, ਜਾਂ ਕਿੰਨੀ ਕੁ ਰਹਿ ਗਈ ਕਰਨ ਵਾਲੀ ਅਤੇ ਕਿੰਨੀ ਕੁ ਕਰਨੀ? ਮੈਂ ਤਾਂ ਜਨਾਬ ਜਾਂਦਾ ਹਾਂ, ਇਹਨੂੰ ਪੁੱਛੋ ਆਪਣੀ ਤਮਾਰਦਾਰੀ ਨਾਲ ਦੱਸੇ ਕਿ ਮੈਂ ਤਾਂ ਕਿੰਨੀ ਵਾਰੀ ਇਹਨੂੰ ਪੁੱਛਿਆ, ਔਰ ਸਾਡਾ ਜਿਹੜਾ ਅਲਮੀਆ ਇਹ ਹੈ ਕਿ ਸਾਡੇ ਦਿਲ ਖਰਾਬ ਹੋ ਜਾਣ, ਗੁਰਦੇ ਜੋ ਮਰਜ਼ੀ ਖਰਾਬ ਹੋ ਜਾਏ, ਅਸੀਂ ਆਪਣੇ ਮੌਕਫ ਤੋਂ ਨਹੀਂ ਹਟਣਾ, ਅਸੀਂ ਆਪਣੇ ਮੌਕਫ 'ਤੇ ਡਟੇ ਰਹਿਣਾ, ਅਸੀਂ ਆਪਣੇ ਦਿਲ ਨਹੀਂ ਵੇਖਣੇ, ਗੁਰਦੇ ਨਹੀਂ ਵੇਖਣੇ, ਅਸੀਂ ਆਪਣਾ ਕੋਈ ਚੀਜ਼ ਨਹੀਂ ਦੇਖਣੀ, ਜ਼ਿੰਦਗੀ ਤਸਲਸਲ ਮੁਸਾਤੇ ਹਯਾਤ ਇਹੀ ਹੈ। ਨਾਦਰੀਨ ਸਾਡੀ ਵੀ ਦੁਆ ਹੈ ਕਿ ਅੱਲਾ ਪਾਕ ਇਹਨੂੰ ਆਪਣਾ ਚੌਰੀ ਸਾਹਿਬ ਨੂੰ ਤੰਦਰੁਸਤੀ ਦੇਵੇ, ਪ੍ਰਵੇਸ਼ ਸਾਹਿਬ ਨੂੰ, ਇਹਦੇ ਨਾਲ ਮੈਨੂੰ ਤੁਸੀਂ ਇਜਾਜ਼ਤ ਦਿਓ ਕਿਉਂਕਿ ਠੰਡ ਬੜੀ ਹੈ, ਮੈਂ ਘਰ ਲੱਕੜਾਂ ਵੀ ਲੈ ਕੇ ਜਾਣੀ ਹੈ। ਨੂਨ ਸੇ ਨਾਜ਼ਰੀਨ ਪੇ ਪ੍ਰੋਗਰਾਮ ਹੇ ਖਤਮ ਹੇ ਹੋ ਗਿਆ ਹੇ ਹੈ ਅਲੀ ਫਗਲੇ ਪੇ ਪ੍ਰੋਗਰਾਮ ਮੀਮ ਮੇ ਦਾਲ ਦੁਬਾਰਾ ਹੇ ਹਾਜ਼ਰ। ਸਹੀ ਬੋਲ, ਤੂੰ ਕੱਲ੍ਹ ਵੀ ਛੁੱਟੀ ਕੀਤੀ ਸੀ, ਸਹੀ ਬੋਲ, ਉੱਚੀ ਬੋਲ। ਹੇ ਹਾਜ਼ਰ ਹੇ ਹੋ ਫੀਸ ਲੈ ਕੇ ਆਈ ਹਾਂ, ਫੀਸ ਲੈ ਕੇ ਆਏ ਹਾਂ ਜਾਂ ਫੀਸ ਕੱਢ, ਕੱਲ੍ਹ ਸਾਰੇ ਲੈ ਕੇ ਆਉਣੇ, ਨਹੀਂ ਤਾਂ ਮੈਂ ਨਹੀਂ ਪੜ੍ਹਾਉਣਾ। ਹੇ ਹਾਜ਼ਰ ਹੇ ਹੋ ਗਾਫ ਗੇ ਸ਼ੁਕਰੀਆ ਹਮ ਸਭ ਏਕ ਅੱਛੇ ਔਰ ਸੱਚੇ ਪਾਕਿਸਤਾਨੀ ਹੈ। ਇਸਕੇ ਇਲਾਵਾ ਓਕੇ ਚਲੋ।